ਜਿਹੜੀ ਸਰਕਾਰ ਹੈ ਉਹਨਾਂ ਦੇ ਮੰਤਰੀ ਹੈ ਉਹ ਪੂਰੀ ਪ੍ਰੋਟੈਕਸ਼ਨ ਦੇ ਰਹੇ ਗੈਂਗਸਟਰ ਨੂੰ। ਅੱਜ ਜਿਹੜਾ ਇੱਥੇ ਮਜੀਠੀ ਹਲਕੇ 'ਚ ਕਤਲ ਹੋਇਆ, ਗੈਂਗਸਟਰ ਨੇ ਕਲੇਮ ਵੀ ਕੀਤਾ, ਉਹ ਗੈਂਗਸਟਰ ਜਿਨ੍ਹਾਂ ਦੀ ਫੋਟੋ ਸੁੱਖੀ ਰੰਧਾਵਾ ਨਾਲ, ਜਿਨ੍ਹਾਂ ਦੀ ਰਿਲੇਸ਼ਨਸ਼ਿਪ ਉਹਨਾਂ ਨਾਲ, ਜਿਨ੍ਹਾਂ ਨੇ ਸੁੱਖੀ ਰੰਧਾਵਾ ਨੇ ਉਹਨਾਂ ਨੂੰ ਪੂਰਾ ਘਰ ਆਪਣੇ ਜੇਲ੍ਹ ਵਿੱਚ VIP ਟ੍ਰੀਟਮੈਂਟ ਦਿੱਤੀ ਹੈ ਵਿਦਇਨ 10 ਡੇਜ਼, ਜੇ ਉਹ ਨਹੀਂ ਫੜੇ ਜਾਂਦੇ ਤਾਂ ਅਸੀਂ SSP ਦਾ ਘਰਾਓ ਕਰਾਂਗੇ। ਪਿਛਲੇ ਦਿਨੀ ਅੰਮ੍ਰਿਤਸਰ ਦੇ ਮਜੀਠਾ ਦੇ ਵਿੱਚ ਸਾਬਕਾ ਅਕਾਲੀ ਦਲ ਦੇ ਸਰਪੰਚ ਗੁਰਦੀਪ ਸਿੰਘ ਦਾ ਕਤਲ ਕਰ ਦਿੱਤਾ ਗਿਆ ਸੀ। ਗੁਰਦੀਪ ਸਿੰਘ ਦੇ ਭੋਗ ਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪੁੱਜੇ ਅਤੇ ਜੰਮ ਕੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਤੇ ਸ਼ਬਦੀ ਹਮਲੇ ਕੀਤੇ। ਇਸ ਮੌਕੇ ਤੇ ਸੁਖਬੀਰ ਬਾਦਲ ਨੇ ਜਿੱਥੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ, ਉੱਥੇ ਉਹਨਾਂ ਨੇ ਪੰਜਾਬ ਸਰਕਾਰ ਅਤੇ ਪੁਲਿਸ ਤੇ ਵੀ ਨਿਸ਼ਾਨੇ ਸਾਧੇ। ਉਹਨਾਂ ਦਾ ਕਹਿਣਾ ਸੀ ਕਿ ਪੰਜਾਬ ਸਰਕਾਰ ਗੈਂਗਸਟਰਾਂ ਦੀ ਦੇਖ ਰੇਖ ਦੇ ਵਿੱਚ ਲੱਗੀ ਹੋਈ ਹੈ। ਸੁਖਬੀਰ ਬਾਦਲ ਦਾ ਇਸ ਮੌਕੇ ਤੇ ਕਹਿਣਾ ਸੀ ਕਿ ਸੁਖੀ ਰੰਧਾਵਾ ਦੇ ਗੈਂਗਸਟਰ ਖਾਸ ਨੇ, ਇਸ ਲਈ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਤੁਸੀਂ ਸਾਰੇ ਜਾਣਦੇ ਹੋ ਕਿ ਕਿਹੋ ਹਾਲਾਤ ਅਮਨ ਕਾਨੂੰਨ ਦੀ ਹੋ ਗਈ। ਅੱਜ ਕਾਂਗਰਸ ਗਵਰਨਮੈਂਟ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ ਪੋਲੀਟੀਕਲ ਮਰਡਰ ਕਰ ਰਹੇ ਹੈ। ਜਿਹੜੇ ਸਰਪੰਚ, ਜਿਹੜੇ ਸਾਡੇ ਵਰਕਰ ਉਹਨਾਂ ਨਾਲ ਲੜਾਈ ਲੜਦੇ ਹੈ, ਉਹਨਾਂ ਨੂੰ ਹੁਣ ਕਤਲ ਕਰਾਉਣ ਲੱਗ ਪਏ ਹੈ, ਗੈਂਗਸਟਰਸ ਨੂੰ ਵਰਤ ਰਿਹਾ। ਅੱਜ ਪੰਜਾਬ ਵਿੱਚ ਗੈਂਗਸਟਰ ਦਾ ਰਾਜ ਚੱਲਣ ਲੱਗ ਗਿਆ। ਜਿਹੜੀ ਸਰਕਾਰ ਹੈ ਉਹਨਾਂ ਦੇ ਮੰਤਰੀ ਹੈ ਉਹ ਪੂਰੀ ਪ੍ਰੋਟੈਕਸ਼ਨ ਦੇ ਰਿਹਾ ਗੈਂਗਸਟਰ ਨੂੰ। ਅੱਜ ਜਿਹੜਾ ਇੱਥੇ ਮਜੀਠੀ ਹਲਕੇ 'ਚ ਕਤਲ ਹੋਇਆ, ਗੈਂਗਸਟਰ ਨੇ ਕਲੇਮ ਵੀ ਕੀਤਾ, ਉਹ ਗੈਂਗਸਟਰ ਜਿਨ੍ਹਾਂ ਦੀ ਫੋਟੋ ਸੁੱਖੀ ਰੰਧਾਵਾ ਨਾਲ, ਜਿਨ੍ਹਾਂ ਦੀ ਰਿਲੇਸ਼ਨਸ਼ਿਪ ਉਹਨਾਂ ਨਾਲ, ਜਿਨ੍ਹਾਂ ਨੇ ਸੁੱਖੀ ਰੰਧਾਵਾ ਨੇ ਉਹਨਾਂ ਨੂੰ ਪੂਰਾ ਘਰ ਆਪਣੇ ਜੇਲ੍ਹ ਵਿੱਚ VIP ਟ੍ਰੀਟਮੈਂਟ ਦਿੱਤੀ ਹੈ। ਜੇ ਸਰਕਾਰੀ ਗੈਂਗਸਟਰਾਂ ਦਾ ਲੀਡਰ ਬਣ ਜਾਏ ਤਾਂ ਫਿਰ ਹਾਲਾਤ ਕੀ ਬਣੂਗੀ ਤੁਹਾਨੂੰ ਸਾਰਿਆਂ ਨੂੰ ਪਤਾ। ਸੁਖਬੀਰ ਜੀ, ਜਿਹੜੀ ਪ੍ਰੈਸ ਕਾਨਫਰੰਸ ਜਦੋਂ ਤੁਸੀਂ ਕਰਦੇ, ਜਿਹੜਾ ਵਿਕਰਮ ਜੀ ਕਰਦੇ, ਥੱਲੇ ਗੈਂਗਸਟਰਾਂ ਦੇ ਨਾਲ ਜਿਹੜੇ ਕਮੈਂਟ ਆਉਣੇ ਸ਼ੁਰੂ, ਧਮਕੀਆਂ ਆਉਣੀਆਂ ਸ਼ੁਰੂ ਹੋਈਆਂ, ਕੀ ਤੁਸੀਂ ਸਮਝਦੇ ਇਸ ਵਿੱਚ ਕੰਪਲੇਂਟ ਕਿਉਂ ਆ? ਤੁਸੀਂ ਗੱਲ ਦੱਸੋ, ਜੇ ਉਹਨਾਂ ਦੀ ਧਮਕੀਆਂ ਆਉਣ ਲੱਗਦੀਆਂ, ਸ਼ੋਅ ਕਰਦਾ ਕਿ ਅੱਜ ਸਰਕਾਰ ਹੈ ਨਹੀਂ, ਕਿਸੇ ਗੈਂਗਸਟਰ ਦੀ ਕੀ ਹਿੰਮਤ ਹੈ ਧਮਕੀ ਦੇ ਦੇ? ਤੁਸੀਂ ਦੇਖੋ, ਇੱਕ ਚੋਰ ਧਮਕੀ ਦੇ ਸਕਦਾ? ਤੋਰ ਉਦੋਂ ਧਮਕੀ ਦਿੰਦੇ ਆ ਗੈਂਗਸਟਰ, ਉਹ ਦਿੰਦੇ ਆ ਉਹਨੂੰ ਪਤਾ ਹੈ ਕਿ ਸਾਨੂੰ ਸਰਕਾਰ ਦੀ ਪ੍ਰੋਟੈਕਸ਼ਨ ਹੈ, ਪੁਲਿਸ ਦੀ ਪ੍ਰੋਟੈਕਸ਼ਨ ਹੈ। ਕੋਈ ਗੱਲ ਨਹੀਂ, ਸਾਲ 2 ਰਹਿ ਗਏ। ਅਸੀਂ 10 ਦਿਨ ਦਿੱਤੇ ਹੈ, ਵਿਦਇਨ 10 ਡੇਜ਼ ਜੇ ਉਹ ਨਹੀਂ ਫੜੇ ਜਾਂਦੇ ਤਾਂ ਅਸੀਂ SSP ਦਾ ਘਰਾਓ ਕਰਾਂਗੇ। ਸਰ, ਕਿਆ ਘਰਾਓ ਕਰਨ ਦੇ ਨਾਲ ਹੀ ਇਨਸਾਫ ਮਿਲ ਜਾਏਗਾ? ਕਿਉਂਕਿ ਅੱਗੇ ਆਲਰੇਡੀ ਦੇਖਾਂਗੇ, ਵੀ ਵਿਲ ਅਸੀਂ ਲੌਜੀਕਲ ਕੰਕਲੂਜਨ 'ਤੇ ਲੈ ਕੇ ਜਾਵਾਂਗੇ, ਲੌਜੀਕਲ ਕੰਕਲੂਜਨ 'ਚ ਲੈ ਕੇ ਜਾਵਾਂਗੇ। ਥੈਂਕ ਯੂ। ਸਰਕਾਰ ਵੇਲੇ ਇੱਕ ਫੋਟੋ ਖਿੱਚੋ ਵੀ, ਹੁਣ ਕਾਨ ਸਿੰਘ ਪੰਨੂ ਉਹਨਾਂ ਦੇ ਉੱਪਰ ਹਮਲਾ ਹੋਇਆ ਸੀ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ, ਔਰ ਸੋਸ਼ਲ ਮੀਡੀਆ 'ਤੇ ਜਿਹੜੀ ਵੀਡੀਓ ਪਾਈ ਗਈ ਸੀ, ਤੁਹਾਡੇ ਵੱਲੋਂ ਬੰਦਿਆਂ ਦਾ ਪਤਾ ਲਗਾ ਲਿਆ ਗਿਆ, ਪਰ ਸੋਸ਼ਲ ਮੀਡੀਆ 'ਤੇ ਲਗਾਤਾਰ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਕਿ ਸਾਈਬਰ ਕ੍ਰਾਈਮ ਜਿਹੜੀ ਟੀਮ ਹੈ ਪੁਲਿਸ ਦੀ, ਉਹ ਪਤਾ ਲਗਾ ਕੇ ਉਹਨਾਂ 'ਤੇ ਕਾਰਵਾਈ ਨਹੀਂ ਕਰ ਸਕਦੀ, ਕਿਉਂ ਪੁਲਿਸ ਜਾਂ ਸਰਕਾਰ ਜਿਹੜੀ ਇਸ ਵੱਲ ਧਿਆਨ ਕਿਉਂ ਨਹੀਂ? ਕਿਉਂਕਿ ਇੰਟਰਸਟ ਹੀ ਨਹੀਂ ਹੈ, ਪ੍ਰੋਟੈਕਸ਼ਨ ਮਿਲੀ ਗਈ, ਗਵਰਨਮੈਂਟ ਦੀ ਪ੍ਰੋਟੈਕਸ਼ਨ ਹੈ। ਅੱਜ ਡਰੱਗਸ ਕਿਉਂ, ਅੱਜ ਨਸ਼ਾ ਕਿਉਂ ਵੱਡਾ ਪੱਧਰ 'ਤੇ ਪੰਜਾਬ 'ਚ ਫੈਲ ਗਿਆ? ਕਿਉਂਕਿ ਜਿੰਨੇ ਗੈਂਗਸਟਰ ਹੈ ਉਹਨਾਂ ਨੂੰ ਪਤਾ ਕਿ ਅਸਲੀ ਪੈਸਾ ਤਾਂ ਡਰੱਗਸ 'ਚੋਂ ਹੈ, ਅਤੇ ਸਾਰੀ ਇਹਨਾਂ ਦੇ ਮੰਤਰੀਆਂ ਅਤੇ ਆ ਜਿਹੜੇ ਉਹਨਾਂ ਨੂੰ ਪ੍ਰੋਟੈਕਸ਼ਨ ਦਿੱਤੀ ਹੈ, ਹਲਕਾ ਇੰਚਾਰਜਾਂ ਨੂੰ ਮਹੀਨੇ ਦਾ ਮਹੀਨਾ ਦਿੰਦੇ ਆ ਗੈਂਗਸਟਰ ਕਿ ਸਾਨੂੰ ਪੂਰੀ ਪੁਲਿਸ ਪ੍ਰੋਟੈਕਸ਼ਨ ਮਿਲੇ, ਅਤੇ ਉਹ ਗੈਂਗਸਟਰ ਹੁਣ ਨਸ਼ਾ ਵੇਚਦੇ ਹੈ, ਮਰਡਰਸ ਕਰਦੇ ਹੈ, ਜੋ ਕੰਮ ਕਰਾਉਂਦੇ ਇਹਨਾਂ ਤੋਂ ਕਰਾਉਂਦੇ ਹੈ, ਤਾਂ ਹੀ ਉਹ ਗੈਂਗਸਟਰਾਂ ਦੀ ਹਿੰਮਤ ਹੈ ਧਮਕੀ ਦੇਣ ਦੀ। 26 ਨਵੰਬਰ ਨੂੰ ਮਜੀਠੀਆ ਸਾਹਿਬ ਆਪ ਦਰਖਾਸਤ ਦੇ ਕੇ ਆਏ, ਐਪਲੀਕੇਸ਼ਨ ਦੇ ਕੇ ਆਏ DGP ਸਾਹਿਬ ਨੂੰ। DGP ਸਾਹਿਬ ਕਹਿੰਦੇ ਆਲ ਵੈਲ, MLA ਦੀ ਜਿਹੜੀ ਸ਼ਿਕਾਇਤ ਦਿੰਦੇ ਆ ਉਹ ਤੇ ਕੋਈ ਐਕਸ਼ਨ ਨਹੀਂ ਲਿਆ, ਕਿਉਂਕਿ DGP ਨੇ ਆਪਣੀ ਕੁਰਸੀ ਸੰਭਾਲਣੀ ਹੈ। DGP ਨੇ ਕਿਹਾ ਮੈਂ ਤਾਂ DGP ਬਣਨਾ ਹੈ, ਅਤੇ DGP ਬਣ ਗਿਆ। ਹੁਣ ਉਹਨੂੰ ਪਤਾ ਹੈ ਕਿ ਜੇ ਮੰਤਰੀ, ਜੋ ਪੰਜਾਬ ਸਰਕਾਰ ਦੇ ਮੰਤਰੀ ਗੈਂਗਸਟਰਾਂ ਦਾ ਬਾਪ ਬਣ ਜੇ, ਜੇਲ੍ਹ ਮਨਿਸਟਰ ਬਣ ਜੇ, ਸਾਰੇ ਬਣ ਜਾਣ, ਤਾਂ ਫਿਰ DGP ਕੀ ਕਰੂਗਾ? DGP ਨੇ ਤਾਂ ਆਪਣੀ ਕੁਰਸੀ ਸੰਭਾਲੀ ਹੈ। SSP ਕੀ ਕਰ ਰਿਹਾ? SSP ਦਾ ਮਤਲਬ ਹੈ ਜ਼ਿਲ੍ਹੇ 'ਚ ਲਾਅ ਐਂਡ ਆਰਡਰ ਕ੍ਰੀਏਟ ਕਰਨਾ। ਐਗਜ਼ਾਮਪਲ ਦੇ ਰਹੇ ਕਿ ਇੱਕ ASI ਦੇ ਬੇਟੇ ਨੇ ਸਾਰੀ ਇਨਫੋਰਮੇਸ਼ਨ ਦਿੱਤੀ, ASI ਨੂੰ ਅੱਜ ਤੱਕ ਨਹੀਂ ਬੁਲਾਇਆ, ਅਤੇ ਸ਼ੋਅ ਕਰਦਾ ਪੁਲਿਸ ਨੇ ਅਕਸਰ ਕੀ ਹੈ, ਕਿਉਂਕਿ ਇੱਥੋਂ ਦੇ ਲੋਕਲ ਲੀਡਰਸ਼ਿਪ ਕਾਂਗਰਸ ਨੇ ਕਿਹਾ ਕਿ ਹੱਥ ਨਹੀਂ ਲਾਉਣਾ, ਆਹ ਸਾਡਾ ਕੰਮ ਕੀਤਾ ਅਤੇ ਇਸ ਕਰਕੇ ਕੁਛ ਨਹੀਂ ਹੋਣਾ। ਕਿੰਨੀ ਦੇਰ ਬਚਾ ਲੈਣਗੇ? ਸਾਲ ਬਚਾ ਲੈਣਗੇ? 2 ਸਾਲ ਬਚਾ ਲੈਣਗੇ? ਫਿਰ ਕਿੱਧਰ ਜਾਣਗੇ? ਜਿਵੇਂ ਧਾਰਮਿਕ ਸ਼ਖਸੀਅਤਾਂ ਨੂੰ, ਜਿਹਦੇ 'ਚ ਨੇਕ ਇਨਸਾਨਾਂ ਦਾ ਮਰਡਰ ਹੋ ਰਿਹਾ, ਪਰਮਾਤਮਾ ਨੇ ਸਜ਼ਾ ਦੇਣੀ ਇਹਨਾਂ ਨੂੰ ਕਾਂਗਰਸ। ਜ਼ਿਕਰੇ ਖਾਸ ਹੈ ਕਿ ਇਸ ਕਤਲ ਦੀ ਵਾਰਦਾਤ ਨੂੰ ਹੋਏ 10 ਦਿਨ ਹੋ ਗਏ ਨੇ, ਪਰ ਪੁਲਿਸ ਦੇ ਵੱਲੋਂ ਇੱਕ ਨੌਜਵਾਨ ਨੂੰ ਇਸ ਮਾਮਲੇ ਦੇ ਵਿੱਚ ਫੜਿਆ ਗਿਆ ਹੈ, ਜਦਕਿ ਬਾਕੀ ਪੁਲਿਸ ਦੀ ਗ੍ਰਿਫਤ ਤੋਂ ਦੂਰ ਦੱਸੇ ਜਾ ਰਹੇ ਨੇ। ਅੰਮ੍ਰਿਤਸਰ ਤੋਂ ਧਰਮਵੀਰ ਗਿੱਲ ਦੀ ਸਪੈਸ਼ਲ ਰਿਪੋਰਟ ਦੇ ਨਾਲ ਬਿਊਰੋ ਰਿਪੋਰਟ ਦਾ TV NRI।